हाँ जी, की हाल चाल है सारे दे? ते सत श्री अकाल सारे नू। अज है अपना डे थ्री। जस्ट हुणे ही उठा मैं, ते अज देख सकते जिवें आ कैंप मैं दिखाउणा हुणे थोनू। ते बाकी अजे 7 क बजे है, बाकी थोड़े लेट हो गए क्योंकि इत्थे थोड़ी धुप है। ते धुप तो हाँ जी, हाँ जी थोड़ी धुप है, इसलिए मैं हजे शुरू नहीं की कैंपिंग। ते मैं थोनू मेरा सैटअप दिखा दिना भी किवें कीता होया सैटअप मेरा, जिहड़ा मेन हैगा। तो मैं पहला रिवर वाली मेरे ख्याल चो शायद वीडियो आ गई सी, मैं उहदे विच पहला तुसीं देख लई होणी है। तो हुण की है, अज दा मेरा जिहड़ा डे टू है, मतलब दूजे दिन की कैंपिंग है जिहड़ी, उह है। तो यह की है, हुण मेरी कार हैगी है रेडी, तुसीं देख लो सारा कुछ इहदे विच रेडी कीता होया। ठीक है, हुण की है, थोड़ा जनरेटर थोड़ा जिहा नॉइजी है, मैनूं लग्गिया सी जमा ही क्वाइट है, पर थोड़ा जिहा नॉइजी है। ये तो मैं इस लई की है, मैं हजे शुरू शुरू दे विच मैं इहनूं की करूँगा चला के रख लैना, जदों थोड़ा जिहा क्वाइट होया नाइट। शिट, मक्खी खा गया सी। मक्खी आ गई सी मुझे, होर ही दवाई वर्गा टेस्ट है। चलो एनी हाओ, जिहड़ा बेसिक बेसिक आ मेरा जनरेटर है। ठीक है, आम ट्राईपोड पर रात में मैं जी कैमरे से कुछ शूट करना हो, आ फायर पिटा को जे फायर जिमें आप, पर मैं कला मैं लोड़ ही नहीं फायर पिट की, वैसे भी जरूरत तो है नहीं गी क्योंकि इतने कड़ा हूँ सर्दियाँ है। आ मैं फ्रिज चार्ज आ फ्रिज ला लिया आपका चली जाता, आ मेरी बैटरी चार्ज हुई होजूगी उदू। ठीक है, तो आ मेरा कुकिंग वाला समान है, तो वो मेरा एसेंशियल बॉक्स ला लो जो समान हैगा। तो बाकी मैं लाइटा लुटा सैट कर लैंना जदों की नाम लेंदे अपना वो नेरा होने तो पहला पहला, तो फिर मैं सोनू अगला दिखाना सैटअप की हो गया। आकार है हूँ सूरज बस जाने वाला ही है, थोड़ा टाइम रह गया। तो चलो ठीक है जी, फिर ओके। हाँ जी, मोस्ट प्रोबली सारा मेरा रेडी हो गया, क्योंकि हजे मेनू भुख नहीं हैगी। मैं कुकिंग का मेरा है नहीं गा प्लैन, तो मैं सोची जाना भी इतों पहला मैं थोड़ी बहुत वीडियो एडिटिंग कर ला, जिहड़ा कि हुण मैं ला दिना अद्धा घंटा, जिहड़ा कि पहला पार्ट मैं एडिट करके एक जिहड़ा अज दा दिन है वह मैं इहदे विच कर दूंगा। तो बाकी फिर मैं रात नूं मैनूं लगदा मैं अजे तां मैनूं जमा ही भुख है नहीं गी, तो घंटा ठहर के कुकिंग करना शुरू करता फिर मैं। चलो ठीक है फिर, ओके जी, ऑल राइट। मैं रोटी वीडियो एडिटिंग कर लग गया सी, तां करके थोड़ी लेट हो गया रोटी बनाउंदा बनाउंदा। तो हुण मैं तुहानूं दिखा दिंदा मैं की बनाया। आलू मटर की सब्जी है, आ बनाई है, आ मेरे कोल रोटियां। ठीक है, इन्हां नूं मैं गर्म कर लूँगा और मैं उत्थों कोल्स तो मिलदी नाल सलाद खाण नूं। ठीक है, आ विच दही दूई पा के, तो ये देख लो हुण चाननी रात जी, शायद सूँ देखे तो पूरे तारे तुरे इतने तो पूरे दिखते हैं, पर लाइट के चानन च क्योंकि ना यदा कॉम्पलैक्स के चक्कर हो रहा है। तो बाकी रोटी खा के आ, मेरा टेंट लग्या हुआ पै जाना आप टाइम ना ही। ठीक है, तो तड़के उठ के दीवार तो फिर आ देख लो, इतने रिवर है, सुन स्नान है। ठीक है,
ਅਤੇ ਬਾਕੀ ਜਦੋਂ ਹੁਣ ਰੋਟੀ ਰਾਟੀ ਖਾ ਕੇ ਫਿਰ ਸੋਨੇ ਆ, ਰੈਸਟ ਕਰਾਂਗੇ। ਅਤੇ ਥੈਂਕ ਯੂ, ਅਤੇ ਯਾਰ ਜ਼ਰੂਰ ਸਬਸਕ੍ਰਾਈਬ ਕਰੋ ਜੇ ਤੁਸੀਂ ਆਹ ਵੀਡੀਓ ਦੇਖੋਗੇ ਤਾਂ। ਇਹ ਮੇਰੇ ਖਿਆਲ ਸ਼ਾਇਦ ਐਂਡ ਹੀ ਹੈ ਇਹ। ਚਲੋ ਮੈਂ ਆਪਦੀ ਸ਼ਕਲ ਦਿਖਾ ਕੇ ਕਹਿ ਦਿੰਦਾ। ਹਾਂਜੀ ਬਾਈ, ਜੇ ਤੁਸੀਂ ਇੱਥੇ ਤੱਕ ਪਹੁੰਚ ਗਏ ਹੋ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ ਯਾਰ ਮੇਰੇ ਚੈਨਲ ਨੂੰ, ਹੈ ਨਾ। ਤਾਂ ਮੈਂ ਦੇਖੋ ਐਡਵੈਂਚਰ, ਚਲੋ ਇੱਕ ਮੇਰਾ ਫਨ ਤਾਂ ਹੈਗਾ ਹੀ ਹੈਗਾ, ਪਲੱਸ ਮੈਨੂੰ ਐਂ ਹੁੰਦਾ ਯਾਰ ਜੇ ਤੁਸੀਂ ਦੇਖੋਗੇ, ਠੀਕ ਹੈ, ਇਹ ਉਹੋ ਜਿਹੀਆਂ ਜਗ੍ਹਾ ਹੈਗੀ ਹੈ ਜਿੱਥੇ ਕੋਈ ਨੋਰਮਲ ਕਾਰ ਨਹੀਂ ਆਉਂਦੀ ਹੈ ਨਾ, ਐਡਵੈਂਚਰ ਵਾਲੀ ਜਗ੍ਹਾ। ਅਤੇ ਇਹ ਆਇਆ ਵੀ ਮੈਂ ਇਕੱਲਾ ਹੀ ਹੈ, ਅਤੇ ਇੰਨੀ ਮੇਰੀ ਮਿਹਨਤ 'ਤੇ ਪਲੀਜ਼ ਤੁਸੀਂ ਨਾ ਫੋਟੋ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦੇ, ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗਾ ਆਪਣਾ ਡੇ 3, ਜਸਟ ਹੁਣੇ ਉੱਠਿਆ ਮੈਂ, ਅਤੇ ਤੁਸੀਂ ਦੇਖ ਸਕਦੇ ਜਿਵੇਂ ਆ ਕੈਂਪ ਮੈਂ ਦਿਖਾਉਣਾ ਹੁਣੇ ਤੁਹਾਨੂੰ। ਅਤੇ ਬਾਕੀ 7 ਕੁ ਵਜੇ ਹੈ, ਬਾਕੀ ਥੋੜ੍ਹੇ ਲੇਟ ਹੋ ਗਏ ਕਿਉਂਕਿ ਇੱਥੇ 5:30-6 ਵਜੇ ਉੱਠ ਜਾਣਾ ਚਾਹੀਦਾ, ਹੈ ਨਾ, ਹਾਰਡਲੀ ਘੰਟਾ ਕੁ ਲੇਟ ਆਪਾਂ। ਪਰ ਚੱਲ ਕੋਈ ਗੱਲ ਨਹੀਂ, ਕਿਉਂਕਿ ਇੱਥੇ ਇੱਥੋਂ ਆਪਾਂ ਨੂੰ ਆਏ ਨਹੀਂ ਗਾ ਵੀ ਦੂਰ ਜਾਣਾ ਪੈਣਾ ਜਿੱਥੇ ਆਪਾਂ ਜਾਣਾ, ਬਾ ਉਹ ਰਾਹ ਨੇੜੇ ਹੀ ਆ ਇੱਥੋਂ। ਅਤੇ ਬਾਕੀ ਮੈਂ ਤੁਹਾਨੂੰ ਕੈਂਪ ਦਿਖਾਉਣਾ, ਪੂਰਾ ਵਧੀਆ ਦਿਨ ਚੜ੍ਹਿਆ, ਚਾਹ ਬਣਾਈ ਆ ਹਜੇ ਹੁਣੇ ਮੈਂ, ਅਤੇ ਉਹ ਤੁਹਾਨੂੰ ਮੈਂ ਚੀਜ਼ਾਂ ਦਿਖਾ ਦਿੰਦਾ ਵੀ ਤੜਕੇ। ਰਾਤ ਕੁਕਿੰਗ ਵਾਲਾ ਸੀਗਾ, ਥੋੜ੍ਹਾ ਲੇਟ ਹੋ ਗਏ ਸੀਗੇ, ਪਰ ਮੈਂ ਕਿਉਂਕਿ ਲੇਟ ਖਾਂਦਾ ਹੁੰਦਾ, ਹੁਣ ਮੈਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਚੇਂਜ ਵੀ ਕਰੂੰਗਾ, ਕਿਉਂਕਿ ਰਾਤ ਨੂੰ ਲੇਟ ਰੋਟੀ ਖਾਂਦਾ ਹੁੰਦਾ, ਹੁਣ ਇੱਥੇ ਟਾਈਮ ਨਾਲ ਬਣਾਉਣੀ ਪੈਊਗੀ ਅਤੇ ਟਾਈਮ ਨਾਲ ਹੀ ਖਾਣੀ ਪੈਣੀ ਹੈ। ਅਤੇ ਕਿਉਂਕਿ ਬਾਕੀ ਬੜਾ ਹਨੇਰਾ ਹੋ ਜਾਂਦਾ, ਜਿਵੇਂ ਤੁਸੀਂ ਦੇਖ ਲਓ, ਉਹ ਆਪਣਾ ਜਨਰੇਟਰ 'ਤੇ ਉਹ ਪਏ ਆ ਤੇਲ ਵਾਲਾ ਸਮਾਨ, ਆਪਣੀ ਬੈਟਰੀ ਪਈ ਆ, ਮੈਨੂੰ ਲੱਗਦਾ ਬੈਟਰੀ ਵਾਧੂ ਰਹਿਣੀ ਹੈ ਜੀ। ਅਤੇ ਹੁਣ ਮੈਂ ਯੂਜ਼ ਨਹੀਂ, ਹੁਣ ਮੈਂ ਸਟਾਰਟ ਨਹੀਂ ਕੀਤਾ ਦਿਨੇ ਜਨਰੇਟਰ, ਥੋੜ੍ਹਾ ਜਿਹਾ ਜ਼ਿਆਦਾ ਟਿਕ ਟਿਕ ਜੀ ਬਲੀ ਕਰਤਾ ਇਹ। ਅਤੇ ਆਹ ਫਰਿੱਜ ਆ, ਆਹ ਮੈਂ ਪਾਣੀ ਗਰਮ ਹੁਣ ਰੱਖਤਾ ਸੀ ਚਾਹ ਵਾਸਤੇ, ਠੀਕ ਹੈ। ਆਹ ਬਿਸਕੁਟ ਪਏ ਮੇਰੇ, ਆਹ ਰਾਤ ਵਾਲਾ ਜਿਹੜਾ ਮਾੜਾ ਮੋਟਾ ਖਾਣੇ ਦਾ ਜਿਹੜਾ ਸੀਗਾ ਦਿਨ ਵਾਲਾ ਸਮਾਨ ਹੈ ਇਹ। ਅਤੇ ਆਹ ਮੇਰਾ ਪਿਆ ਉਹ ਕੁਕਿੰਗ ਵਾਲਾ, ਠੀਕ ਆ। ਆਹ ਡੱਬਾ ਜਿਹੜਾ ਸਮਾਨ ਰੱਖਦਾ ਉਹਨਾਂ, ਇੱਕ ਆ ਪਾਣੀ ਦਾ ਗੇਲਨ 10 ਲੀਟਰ ਦਾ, 2 ਦਿਨਾਂ 'ਚ ਖਤਮ ਹੋ ਗਿਆ। ਅਤੇ ਥੋੜ੍ਹਾ ਬਹੁਤ ਮੈਂ ਉਹ ਜਿਹੜਾ ਭਾਂਡੇ ਭੁੰਡੇ ਧੋਣ ਨੂੰ ਯੂਜ਼ ਕਰਦਾ, ਬਾਕੀ ਨਹਾਉਂਗਾ ਅੱਜ ਥੋੜ੍ਹਾ ਬਹੁਤ ਮੈਂ ਇਹਦੇ ਨਾਲ। ਉਹ ਮੇਰਾ ਕੁਕਿੰਗ ਵਾਲਾ ਪਿਆ, ਆਹ ਮੇਰੀ ਚਾਹ, ਠੀਕ ਹੈ। ਹੁਣ ਮੈਂ ਚਾਹ ਇੰਜੋਏ ਕਰਦਾ ਬਹਿ ਕੇ, ਠੀਕ ਹੈ। ਉਦੋਂ ਬਾਅਦ ਕੀ ਹੋਊਗਾ, ਫਿਰ ਆਪਾਂ ਉਹ ਚੱਕਣਾ, ਆਹ ਟੈਂਟ ਟੁੰਟ ਚੱਕਦਾ ਮੈਂ, ਅੰਦਰ ਸਮਾਨ ਵੀ ਵਾਹਵਾ ਪਿਆ, ਮਤਲਬ ਹੈਗੀ ਹੈ ਮੇਰੀ। ਮਤਲਬ ਹੈਗੀ ਹੈ ਮੇਰੀ ਘੰਟੇ ਦੀ ਜੋਬ ਉਦੋਂ ਬਾਅਦ, ਅਤੇ ਫਿਰ ਮੈਂ ਉਦੋਂ ਬਾਅਦ ਤੁਹਾਨੂੰ ਦਿਖਾ। ਹਾਂਜੀ, ਡੇ 3, ਨਹਾ ਧੋ ਕੇ ਰੈਡੀ ਹੋ ਗਿਆ, ਦੇਖ ਲਓ ਕੱਪੜੇ ਹੋ ਗਏ ਚੇਂਜ, ਅਤੇ ਆਲ ਗੁੱਡ ਆ। ਨਹਾਉਣ ਦਾ ਵੀ ਵਧੀਆ ਨਜ਼ਾਰਾ ਆਇਆ, ਇੰਡੀਆ ਵਾਲਾ ਹਿਸਾਬ ਸੀ, ਜਿਵੇਂ ਆਪਾਂ ਨਲਕੇ ਥੱਲੇ ਨਹੀਂ ਬਹਿ ਕੇ ਨਹਾਉਂਦੇ ਹੁੰਦੇ, ਉਹ ਵਾਲਾ ਹਿਸਾਬ ਸੀ। ਪਹਿਲਾਂ ਤਾਂ ਮੈਂ ਟਰਾਈ ਕੀਤਾ ਵੀ ਮੈਂ ਇੱਥੇ ਨਹਾਉਂਗਾ, ਹੈ ਨਾ, ਆਹ ਥਾਂ 'ਤੇ, ਬਟ ਆਹ ਮੈਨੂੰ ਵਧੀਆ ਨਹੀਂ ਲੱਗਿਆ। ਫਿਰ ਮੈਂ ਤਾਂ ਬ੍ਰਸ਼ ਬਰੁਸ਼ ਕੀਤਾ, ਫਿਰ ਉਹ ਦੇਖੋ ਜਿਹੜਾ ਮੈਂ ਆਪਦਾ ਪਾਣੀ ਵਾਲਾ ਇੱਥੇ ਆਏ ਟੰਗਦਾ, ਠੀਕ ਹੈ, ਇਹਦੇ ਥੱਲੇ ਆਹ ਦਰਖਤ ਦੇ ਉੱਤੇ ਆਹ ਪਾਣੀ ਆ ਗਿਆ, ਠੀਕ ਹੈ। ਵਧੀਆ ਨਹਾਉਣ ਦਾ ਬਹੁਤ ਊਂ, ਵੈਸੇ ਹੋਰ ਵੀ ਸੀਗਾ, ਪਰ ਮੈਨੂੰ ਖੜ ਕੇ ਜਿਵੇਂ ਇੱਥੇ ਵਧੀਆ ਨਹਾਤਾ ਜਾਂਦਾ, ਬਹੁਤ ਹੀ ਵਧੀਆ, ਮਤਲਬ ਜਿਵੇਂ ਆਪਾਂ ਘਰੇ ਨਹਾਉਣੇ ਨੇ ਉਹੀ ਫੀਲਿੰਗ ਆਈ, ਠੀਕ ਹੈ। ਅਤੇ ਨਹਾ ਨਹੂ ਕੇ ਵਧੀਆ ਆਹ ਰਿਵਰ ਦਾ ਵਿਊ ਦੇਖ ਲਓ ਤੁਸੀਂ, ਆਹ ਰਿਵਰ ਹੈ, ਅਤੇ ਰਿਵਰ 'ਤੇ ਵੀ ਜਾ ਸਕਦੇ ਹਾਂ। ਮੈਂ ਹੁਣ 1/2 ਘੰਟਾ ਇੱਥੇ ਬੈਠੂੰਗਾ ਥੋੜ੍ਹਾ ਬਹੁਤ, ਅਤੇ ਦੇਖਦਾ ਫਿਰ ਇੱਥੇ ਬਹਿ ਕੇ ਐਡੀਟਿੰਗ ਕਰ ਲੂੰਗਾ ਇੱਕ ਵੀਡੀਓ ਦੀ। ਅਤੇ ਥੋੜ੍ਹਾ ਜਿਹਾ ਵਧੀਆ ਵਧੀਆ ਨਜ਼ਾਰੇ ਵਾਲਾ ਕੰਮ ਹੈ ਇਹ। ਮੈਂ ਮੇਰੀ ਗਿਟਾਰ ਲਿਆਉਣਾ ਭੁੱਲ ਗਿਆ, ਨਹੀਂ ਤਾਂ ਇੱਥੇ ਵਧੀਆ ਰਹਿੰਦਾ ਇਹ, ਬੈਠੋ। ਪਰ ਉਹ ਹੀ ਹੈ ਜਿਹਦੇ ਕੋਲ ਇਨਫ ਟਾਈਮ ਹੈ, ਹੈ ਨਾ, ਜਿਹੜਾ ਇੱਥੇ ਇੱਕ ਦਿਨ ਲਾਉਣਾ ਚਾਹੁੰਦਾ, ਜਿਵੇਂ ਮਤਲਬ 4-5 ਦਿਨਾਂ ਬਾਅਦ ਜੇ ਕਿਸੇ ਨੇ ਸਟੇਅ ਕਰਨਾ ਤਾਂ 1 ਦਿਨ ਇੱਥੇ ਜ਼ਰੂਰ ਲਾਓ, ਪੂਰਾ ਦਿਨ ਇੱਥੇ ਸਪੈਂਡ ਕਰੋ, ਤਾਂ ਵਧੀਆ ਚੀਜ਼ ਹੈ ਇਹ। ਅਤੇ ਬਾਕੀ ਹੁਣ ਮੈਂ ਆਪਦਾ ਟੈਂਟ ਟੁੰਟ ਇਕੱਠਾ ਕਰਦਾ, ਰੈਡੀ ਟੂ ਗੋ ਹੀ ਹੈ, ਹੁਣ ਕੁਛ ਹੋਰ ਰਿਹਾ ਤਾਂ ਗਿਆ ਨਹੀਂ ਗਾ, ਸਾਰਾ ਕੁਛ ਹੋ ਗਿਆ ਤਿਆਰ ਮੇਰੇ ਖਿਆਲ ਦੇ ਵਿੱਚ। ਅਤੇ ਬਾਕੀ ਮੈਂ ਤੁਹਾਨੂੰ ਜਦੋਂ ਟੈਂਟ ਵਾਲੀ ਪੈਕਿੰਗ ਕਰਦਾ ਮੈਂ ਟਾਈਮ ਲੈਪਸ ਉਹ ਦਿਖਾਉਣਾ।
ਜਦੋਂ ਵੀ ਆਪਾਂ ਕਦੇ ਕੈਂਪ ਸਾਈਟ 'ਤੇ ਆਉਣ ਨਾ, ਪਲੀਜ਼ ਆਪਦੀ ਜਿਹੜੀ ਸਫਾਈ ਵਾਲਾ ਕੰਮ ਹੈ ਇਹ ਜ਼ਰੂਰ ਰੱਖਿਆ, ਧਿਆਨ ਰੱਖੋ ਇਹਦਾ, ਹੈ ਨਾ। ਅਤੇ ਜਿਹੜਾ ਕਿਉਂਕਿ ਕੋਈ ਹੋਰ ਬੰਦਾ ਵੀ ਯੂਜ਼ ਕਰ ਲਏ, ਬਾਕੀ ਮੈਂ ਤਾਂ ਇਹੀ ਕਹੂੰਗਾ ਵੀ ਰਾਤ ਬਾਹਲੀ ਘੈਂਟ ਸੀਗੀ। ਦੇਖੋ ਇਹਨਾਂ ਨੇ ਬਿੱਲ ਬੁੱਲ ਲਾ ਕੇ ਭਾਈਆਂ ਨੇ ਸਾਰਾ ਕੁਛ ਆਪਾਂ ਨੂੰ ਦਿੱਤਾ। ਅਤੇ ਬਾਕੀ ਰਾਹ 'ਚ ਵੀ ਜਿੱਥੇ ਰੋਡ ਹੁੰਦੀ ਆ ਉੱਥੇ ਵੀ ਬਣੇ ਹੁੰਦੇ ਆ ਆਹ ਚੀਜ਼ਾਂ। ਅਤੇ ਹੁਣ ਬਾਕੀ ਆਪਾਂ ਨਿਕਲਦੇ ਹਾਂ, ਦੇਖਦੇ ਹਾਂ ਇੱਥੋਂ ਕੀ ਹਿਸਾਬ ਕਿਤਾਬ ਜਿਹਾ ਬੰਦ ਹੈ। ਰਾਤ ਜਿੱਥੋਂ ਐਂ ਵਾਈਬ੍ਰੇਸ਼ਨ ਕਰਕੇ ਆਹ ਲਾਈਟ ਟੁੱਟ ਗਈ। ਹੁਣ ਇਹਦਾ ਕੀ ਕਰਦਾ ਮੈਂ, ਇਹਦਾ ਕੋਈ ਹੋ ਤਾਂ ਸਕਦਾ ਨਹੀਂ। ਇਹਨੂੰ ਮੈਂ ਕੀ ਕਰੂੰਗਾ, ਇਹਦੇ ਨਾਲ ਇੱਕ ਬੰਨ ਦਿੰਦਾ ਇਕੱਠੀਆਂ ਕਰਕੇ ਵੀ ਇਹ ਟੁੱਟ ਕੇ ਡਿੱਗੇ ਨਾ। ਹਾਂਜੀ, ਹੋਪਫੁਲੀ ਤੁਸੀਂ ਇਸ ਵੀਡੀਓ ਨੂੰ ਇੰਜੋਏ ਕੀਤਾ ਹੋਣਾ। ਅਤੇ ਬਾਕੀ ਇਹ ਵੀਡੀਓ ਸੀ ਅਬਾਊਟ ਕੈਂਪਿੰਗ, ਮਤਲਬ ਮੇਰਾ ਨਾਈਟ ਸਟੇਅ ਦਾ ਸੀਗਾ। ਪਰ ਜਦੋਂ ਹੁਣ ਆਹ ਕੈਂਪ ਤੋਂ ਬਾਅਦ ਮੈਂ ਅਗਲੇ ਦਿਨ ਜਿੱਥੇ ਜਾਊਂਗਾ ਉਹ ਬਹੁਤ ਹੀ ਜ਼ਿਆਦਾ ਐਡਵੈਂਚਰਸਟ ਹੈ। ਮੈਂ ਇੱਕ ਪੁਰਾਣੇ ਫੋਰ ਵੀਲ ਡਰਾਈਵ ਕਲੱਬ ਦੇ ਵਿੱਚ ਗਿਆ ਸੀਗਾ, ਜਿਹੜਾ ਕਿ ਅੱਜ ਤੋਂ 70-80 ਸਾਲ ਪਹਿਲਾਂ ਵਰਕਿੰਗ ਦੇ ਵਿੱਚ ਸੀਗਾ। ਤਾਂ ਹੁਣ ਉਹ ਬਹੁਤ ਹੀ ਅਬੰਡਡ ਪਲੇਸ ਹੈ, ਮਤਲਬ ਹੌਂਟਡ ਹੀ ਕਹਿ ਸਕਦੇ ਹਾਂ ਆਪਾਂ ਉਹ ਪਲੇਸ ਨੂੰ। ਤਾਂ ਉਹ ਮੇਰੀ ਕੱਲ੍ਹ ਨੂੰ ਆ ਜੂਗੀ ਉਹ ਵੀਡੀਓ। ਅਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਹੈ ਨਾ। ਅਤੇ ਮੈਂ ਨਾਲੇ ਐਵਰੀਡੇ ਵੀਡੀਓ ਅਪਡੇਟ ਕਰਿਆ ਕਰੂੰਗਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਏ। ਤਾਂ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਹੋਪਫੁਲੀ ਤੁਹਾਨੂੰ ਵੀਡੀਓ ਫਿਰ ਪਸੰਦ ਆਈ ਹੋਣੀ ਹੈ। ਅਤੇ ਜੇ ਕਿਸੇ ਨੂੰ ਨਹੀਂ ਕੋਈ ਚੀਜ਼ ਪਸੰਦ ਆਈ, ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਓ ਵੀਡੀਓ ਦੇ ਵਿੱਚ। ਥੈਂਕ ਯੂ ਵੈਰੀ ਮੱਚ ਫੋਰ ਵਾਚਿੰਗ। Summer